स्वागत है दोस्तों थोड़ा अपना सांझा पंजाब टीवी ते मैं भुपिंदर सिंह सज्जन। दोस्तों पंजाब की धरती ते इस वेले जो कुछ भी वापर रहा हैगा कई बार जदों तुसी उन्हों ओपरी नज़र देखते हो तो तुहानू कुछ वक्री तरह का नज़र आता पर जदों तुसी पंथक मसलों के नाल ते पंजाब के मसलों के नाल पंजाब की धरती के नाल जदों तुसी जुड़ के देखते हो तो तुहानू फिर कुछ अडरी जिही चीज़ महसूस होंदी है, तुहानू कुछ वक्रा जिहा वेखण नू मिलदा है। सो जो आप अंतरराष्ट्रीय पद्धर ते देखते हैं तो फिर तुहानू उत्थे हालात कुछ वक्री तरह के नज़र आते हैं सिखां दे संबंध में और भारत की सरकार के संबंध में भी। और जो तुसी अंतरराष्ट्रीय पद्धर के उपर खड़े हो के फिर पंजाब की धरती वाल नज़र मार दे तो फिर भी तुहानू कुछ वक्री तरह का नज़र आता है। पंजाब की धरती के उपर इस वेले जो कुछ चल रहा है वो बाबत गलबात करांगे। दल खालसा दे वल्लों आने वाली कल नू भाव के 9 दिसंबर एक रैली कढ़ी जा रही है, वह रैली कढ़णगे और एक मार्च होएगा। रैली ते मार्च के संबंध में होऊंगा वह सारा कुछ विचारांगे। विदेशां दीआं धरतीआं दे उपर भी जिदा तुहानूं चेते हैगा कि पंजाब की धरती के उपर कदी समां सीगा कि इत्थे फेक एनकाउंटर हुंदे सीगे, सिखां नूं घरां दे विचों कढ कढ के ते अपने मोढ़ियां दे उपर फीतियां लवाउण दे चक्करां विच बहुत सारे पुलिस अफसरां ने उहनां दे फेक एनकाउंटर कीते सीगे। और भारत दीआं अदालतां ने कई मामले सुनवाई तो बाद कई मामलों में उन्होंने सजावं भी सुनाइया ने उन्होंने पुलिस अफसर जिन्होंने उस वेले सिखा का इस तरीके घाण किया। हले कई केस बाकी पेंडिंग पे हुए हैं। सो अज सिख महसूस करते हैं कि जो वर्तारा इतने वापरता रहा भी जो वर्तारा इतने वापरता रहा हिंद हकूमत के वलों हूँ उही वर्तारा विदेशों की धरती के उपर जड़े अपना राज भाग वेखण के मुड़ चाहवान है और यतनशील ने भी उन्होंने टारगेट किलिंग की जा रही है। दल खालसा तो इलावा श्रोमणी अकाली दल अमृतसर के प्रधान सरदार सिमरनजीत सिंह मान जिहड़े कि मैंबर पार्लीमेंट हलका संगरूर तो है वो लगातार गल करते आ रहे हैं। आ जाके जिहड़ा भारतीय मीडिया हैगा अंतरराष्ट्रीय पद्धर से भारत की सरकार जिस तरीके दे नाल उत्थों दीआं हकूमतां दे वल्लों कैनेडा हो गया जां अमेरिका हो गया जिस तरीके दे नाल कटहरे विच खड़ा किया जा रहा भारतीय मीडिया उन्हों उस तरीके दे नाल नहीं प्रचारदा। स्टूडियो दे विच बैठ के बड़े बड़े एंकर नामवर जिहड़े पत्रकार हैगे ने सज्जे खब्बे खब्बे सज्जे दौड़ दौड़ के जिहड़े खबरां सुणाउंदे हुंदे ने अज्ज उन्होंने अपने मूँह दे विच घुंगणियां पा लईआं होईआं ने। जिहड़े कहिंदे हुंदे ने कि पत्रकारी निरपक्ष हुंदी है उन्हां दी निरपक्षता एक खास थां दे उपर जाके मुक जांदी है रुक जांदी है। सो इदां दी निरपक्षता की तुहानूं ठीक लगदी है? मेरे नाल आउण वाली कल नूं दल खालसा दे आगू हैगे ने उन्हां दे नाल आपां करदे आं गलबात जिन्हां ने कलू मार्च करना है जिन्हां ने कलू रैली कढ़णी है बठिंडे दी धरती दे उपर। गुरविंदर सिंह जी मेरे नाल जुड़ चुके ने। भाई साहब जी स्वागत है तुहाडा। वाहिगुरू जी का खालसा वाहिगुरू जी की फतेह। जी कल जाने की 9 दिसंबर नो बठिंडे दी धरती ते भी असी एक मार्च रखिया जो कि गुरद्वारा सिंह सभा तो शुरू होके वख-वख बाजारां विचों दी हुंदा होया फायर ब्रिगेड चौक दे विच आके समाप्त होगा जिथे एक रैली दे रूप दे विच भी असी प्रोग्राम करांगे। पहला मार्च होगा ते फिर एक रैली होगी जिथे वख-वख बुलारे संगतां नूं संबोधित होणगे। भाई साहब जी इसे ही मुल्क दे विच बहुत सारे लोग इदां दे हैगे ने जिहड़े कहिंदे कि असी ते बड़ा वधिया जीवन बसर कर रहे हैं, असी सवेर तो लैके शामां तक अपनी किरत विरत करदे हां, शामां नूं आपां न्याणियां कोल बहिंदे हां, न्याणियां नूं रात कजे नूं आपां रेस्टोरेंट 'च लैके जांदे हां, उत्थे असीं पीजा बर्गर खांदे हां, रोटी पानी खा के सौ जांदे हां, सारा कुछ भी बड़ा वधिया आजादी दा निघ तां मान रहे हां आपां। मैं चाहुंदा कि उहनां लोकां नूं भी थोड़ा जिहा जरूर अपने तरीके नाल दस्सो कि इत्थे उहनां दी अपनी लाइफ स्टाइल जिहड़ा उह जी रहे ने उहदे इलावा इत्थे वापर की रिहा हैगा थोड़ा जा दस दियो जरूर। देखो भाजी गुलामी साडे लोकां दी ना टेंडेंसी ये बनी हुई आ कि गुलामी जो दिखदी होवे ना जिदा हुण संगल पाए हुण तां गुलामी उहनूं मन्निया जांदा जी। हुण साडे लोकां दी बौद्धिक कंगाली ये आ कि उहनां नूं ये दिख ही नहीं रिहा कि असीं इत्थे गुलाम आ जी। भारतीय स्टेट दा पिछले 100 साल तो जोर लग्गिया होया मतलब जो तो RSS फाउंड हुई है आपां नूं देखो आपां इह सब पढ़दे सुणदे आ आपां नूं सब नूं पता आ कि उहनां ने घट गिणतियां नूं असिमिलेट करन दा जिहड़ा बीड़ा चुक्या होया जी ते उहदे विच असीं वी आउने जी।
1947 तो बाद साडा जो हालात साडे जो बने हुए ने वह किसी तो लुके नहीं हुए। हाँ उन्होंने कोई जान बुझ के ना समझे वह गल एक वक्री आ कबूतर वाली वर्ती रखी हुई है भी कोई नहीं यार देखते नहीं है किसी ना दूजी गल हूं यह है कि जिहड़ी गल हैगी ना गुलामी की आम विचर रहे हैं समाज के लोगों ने गलबात करते हैं भी यार देखो साडा रेंडा धक्का हुंदा है असीं गुलाम है कहेंगे नहीं यार इदां कितना हो जाता पिछले बहुत लंबे समय तो हो रहा वो साडे लोकां नूं नजर नहीं आ रहा सिर्फ पापर भी चुकिया ने 1984 देख चुके हैं नवंबर 1984 जून 1984 जिहड़ी जंग सी सिखा ने इंडियन स्टेट नूं चंगी तरह दस्सिया कि असीं कौन आ बट पैरेलली नवंबर 1984 खत्म करना है डिग्निटी आइडेंटिटी खत्म करनी है सोशल मीडिया अखबारों हो रही धरने मुजहरे भी हो रहे ने पर एक बहुत बड़ा सैक्शन है जिहड़ा कि सुत्ता पिया है जी कह लो भी जो आप कहने की मिडलिज्म दे विच फसिया होया मिडलिज्म ज्यादा साडे ते भर हो गया साडे कोल हुण दी समां जी इकट्ठे हो जाईए देखिए कि साडे वल नूं जो दुश्मन साडे वल वधिया आ रहा प्रवासी लोकां दा जमावड़ा जिहड़ा ओह इस गल वल इशारा कर रहा कि असी ना मतलब कि मैं ये नहीं कहूंगा बाजा वाले दी कौम है खत्म ते नहीं होनी पर उन्हां दी सोच यह है कि असी खत्म करनी बड़े सौखे जे तरीके नाल मनफी हो जाने भी यार नहीं नहीं कोई नहीं बच्चे इत्थे काम नहीं हैगा ते उत्थे चल जाओ बाहर चल जाओ जी बाहर जाके कहिंदा साडे बच्चे किसी लग रहे ने जी जी ठीक है उत्थे भी तां जाके दिहाड़ी कर रहे है ना ते उहदा वड्डा कारण इह है कि साडे लोग इत्थों दिहाड़ियां करन कनेडा जांदे ने ते यूके बिहार दे लोग इत्थे दिहाड़ियां नहीं इत्थे आके चंगे उद्यम दे उत्ते विराजमान हो जांदे आ जी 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 ठीक है इस करके उन्हां दी गिनती वध रही है ते असीं घट गिनती च हो गए साडी नेटिव स्टेट दे विच स्टेट नहीं साडा साडी देश दे विच पंजाब साडा देश है ते असीं अपने देश दे विच ही घट गिनती हो गए जी भाई साहब जी मैं तुहाडे कोल इह जानना चाहुंदा कि जदों मैं पहलां आख्या कि दल खालसा तुहाडी जथेबंदी हो गई और श्रोमणी अकाली दल अमृतसर दल सरदार सिमरन सिंह मान प्रधान साहब आपां वेखदे हां कि वह गलबात करदे ने अंतरराष्ट्रीय पद्धर दे उपर अमेरिका दे वल्लों जो दोष लाए जा रहे ने गुरपतवंत सिंह पन्नू होरां दी कतल की साजिश के संबंध में रिपोर्ट जनतक हुंदी है बहुत कुछ सामने आ रहा है कैनेडा दे विच तुसीं देखो उत्थों दे प्रधानमंत्री जस्टिन ट्रूडो बाकायदा पार्लीमेंट दे विच खड़े होकर भारत वल उंगल कर रहे हैं सारा कुछ वापर रहा है और सिर्फ दो तीन धिरां तों इलावा जा कोई होर इक्का दुक्का पत्रकार कोई साडे वर्गा हो गया माड़ा मोटा कोई दो चार होर ला लो आ जाके सीमित जिहे लोक हैगे ने जिहड़े अपने मुल्क दीआं हकूमतां नूं कटहरे विच खड़िया कर रहे ने मैं तुहाडे कोल इह जानना चाहुंदा कि पंजाब दी इस वेले दी मौजूदा सरकार हो गई
ਜਾਂ ਦੇਸ਼ ਦੇ ਵਿੱਚ ਜਿਹੜੀਆਂ ਹੋਰ ਵਿਰੋਧੀ ਧਿਰਾਂ ਹੈਗੀਆਂ ਨੇ, ਵਿਰੋਧੀ ਪਾਰਟੀਆਂ, ਉਹਨਾਂ ਦਾ ਵੀ ਇਸ ਮਾਮਲੇ ਦੇ ਉੱਪਰ ਉਸ ਤਰੀਕੇ ਦੇ ਨਾਲ ਚੁੱਪ ਧਾਰ ਕੇ ਰੱਖਣਾ, ਇਹਨੂੰ ਕਿੱਦਾਂ ਦੇਖਦੇ? ਦੇਖੋ ਭਾਅ ਜੀ, ਪਹਿਲਾਂ ਹੀ ਆਪਾਂ ਉਹ ਗੱਲ ਪਹਿਲਾਂ ਵੀ ਗੱਲ ਇਹ ਸ਼ੇਅਰ ਕਰ ਚੁੱਕੇ ਹਾਂ ਕਿ ਇੰਡੀਅਨ ਸਟੇਟ ਨੇ ਆਪਣਾ ਦਬਦਬਾ, ਉਹਨੂੰ ਤੁਸੀਂ ਕਿਸੇ ਵੀ ਤਰੀਕੇ ਸਮਝ ਸਕਦੇ ਹੋ ਕਿ ਬਣਾਇਆ ਹੋਇਆ, ਜਾਂ ਫਿਰ ਉਹੀ ਗੱਲ ਜਿਹੜੀ ਹੈਗੀ ਕਿ ਫੋਕੀ ਇੰਪੀਰੀਅਲਿਜ਼ਮ ਰਾਜ ਕਰਨ ਦਾ, ਜਿਹੜਾ ਜਿਵੇਂ ਤੁਸੀਂ ਆਪਾਂ ਗੱਲ ਕਰਦੇ ਕਿ ਚਾਹੇ ਵਿਰੋਧੀ ਪਾਰਟੀਆਂ ਚਾਹੇ ਮੌਜੂਦਾ ਸਰਕਾਰ ਆ, ਉਹਨਾਂ ਨੇ ਆਪਣੇ ਆਪ ਨੂੰ ਉੱਥੋਂ ਤੱਕ ਹੀ ਸੀਮਿਤ ਕੀਤਾ ਹੋਇਆ ਕਿ ਸਾਡਾ ਰਾਜਾ ਜੀ, ਅਸੀਂ ਪੰਜਾਬ 'ਚ ਰਾਜ ਕਰ ਰਹੇ ਹਾਂ ਜੀ, ਉਹ ਸੋ ਕਾਲਡ ਰਾਜਾ, ਰਾਜ ਆਪਾਂ ਨੂੰ ਨਹੀਂ ਕਹਿ ਸਕਦੇ, ਉਹ ਠੀਕ ਹੈ ਉੱਥੋਂ ਤੱਕ ਸੀਮਿਤ ਆ। ਇਸੇ ਤਰ੍ਹਾਂ ਵਿਰੋਧੀ ਪਾਰਟੀਆਂ ਦਾ ਵੀ ਉਹੀ ਸੀਨ ਹੈ। ਈਵਨ ਸਿੱਖਾਂ ਦੇ ਵਿੱਚ ਵੀ ਬਹੁਤ ਸਾਰਾ ਸੈਕਸ਼ਨ ਏਦਾਂ ਦਾ ਹੀ ਆ ਕਿ ਜਿਹੜਾ ਸਿਰਫ ਇਹੀ ਗੱਲ ਸੋਚਦਾ ਕਿ ਨਹੀਂ ਯਾਰ ਜੀ, ਅਸੀਂ ਜੋ ਸਾਡੇ ਲਈ ਹੈ ਓਕੇ ਹੈ, ਅਸੀਂ ਦੂਸਰੇ ਤੋਂ ਕੀ ਲੈਣਾ। ਅੱਜ ਦੇਖੋ, ਹੁਣ ਪਿਛਲੇ ਇੱਕ ਸਾਲ ਦੇ ਵਿੱਚ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ ਉਹ ਸਾਡੇ ਸਭ ਸਾਹਮਣੇ ਆ, ਔਰ ਇਹ ਕੋਈ ਮਤਲਬ ਕਿ ਜਿਵੇਂ ਆਪਾਂ ਕਹਿ ਦਈਏ ਵੀ ਕੋਈ ਇੰਸੀਡੈਂਟ ਨਹੀਂ ਹੈਗਾ, ਇਹ ਮਿਲ ਕੇ ਕੀਤਾ ਹੋਇਆ ਕੰਮ ਆ। ਭਾਈ ਪਰਮਜੀਤ ਸਿੰਘ ਪੰਜਵੜ ਦਾ ਕਤਲ, ਭਾਈ ਹਰਜੀਤ ਸਿੰਘ ਹਰਦੀਪ ਸਿੰਘ ਮਿੱਜਰ ਦਾ ਕਤਲ, ਭਾਈ ਅਵਤਾਰ ਸਿੰਘ ਖੰਡੇ ਦੀ ਜਿਹੜੀ ਮੌਤ ਆ, ਉਹ ਵੀ ਮਤਲਬ ਅਜੇ ਤੱਕ ਮਿਸਟਰੀ ਬਣੀ ਹੋਈ ਹੈ ਵੀ ਮਤਲਬ ਉਹਨੂੰ ਆਪਾਂ ਕਹਿ ਨਹੀਂ ਸਕਦੇ ਵੀ ਉਹ ਮਤਲਬ ਕਿਵੇਂ ਹੋਈ ਆ, ਹਨਾ। ਤੇ ਸੈਕੰਡਲੀ ਜਿਹੜੀ ਹੁਣ ਉਸ ਤੋਂ ਬਾਅਦ ਫਿਰ ਇਹ ਆ ਗਿਆ ਆਪਣਾ ਗੁਰਪ੍ਰਤਾਪ ਸਿੰਘ ਪੰਨੂ ਦੇ ਉੱਪਰ ਜਿਹੜਾ ਹਮਲਾ, ਇਹ ਚੀਜ਼ਾਂ ਸਾਹਮਣੇ ਆਉਣ ਦੇ ਬਾਵਜੂਦ ਵੀ ਸਾਡੇ ਲੋਕ ਚੁੱਪ ਨੇ, ਮਤਲਬ ਇਹ ਬਹੁਤ ਵੱਡਾ ਕੁਐਸਚਨ ਮਾਰਕ ਹੈ ਵੀ ਕਿਉਂ, ਜਾਂ ਤਾਂ ਸਾਡੇ ਚ ਕਿਹਦੀ ਬਣਾ ਹੋ ਗਿਆ ਵੀ ਸਾਨੂੰ ਸਾਨੂੰ ਇਹ ਚੀਜ਼ ਦੇਖ ਹੀ ਨੀ ਰਹੀ ਵੀ ਯਾਰ ਸਾਡਾ ਜੋ ਦੇਖੀ ਜਾਊ ਯਾਰ ਸਾਡੇ ਤੋਂ ਕੁਛ ਨੀ ਹੁੰਦਾ, ਜਾਂ ਤਾਂ ਇਹ ਵਿਰਤੀ ਅਪਣਾ ਲਈ ਆ। ਮਤਲਬ ਮੈਂ ਦਰਅਸਲ ਮੈਂ ਇਹ ਜਾਣਨਾ ਚਾਹੁੰਦਾ ਜਿੱਦਾਂ ਕੀ ਇਸ ਗੱਲੋਂ ਆਪਾਂ ਇੱਦਾਂ ਕਹਿ ਸਕਦੇ ਕਿ ਜਿਹੜੀਆਂ ਬੀਜੇਪੀ ਤੋਂ ਇਲਾਵਾ ਜਿਹੜੀਆਂ ਕਾਂਗਰਸ ਪਾਰਟੀ ਹੋ ਗਈ ਜਾਂ ਜਿਹੜੀਆਂ ਹੋਰ ਵੱਖ ਵੱਖ ਸਿਆਸੀ ਪਾਰਟੀਆਂ, ਬਈ ਉਹਨਾਂ ਦੀ ਚੁੱਪੀ ਨੂੰ ਆਪਾਂ ਕੀ ਇੱਦਾਂ ਕਹਿ ਸਕਦੇ ਹਾਂ ਕਿ ਉਹ ਵੀ ਏਦਾਂ ਦੇ ਮਾਮਲਿਆਂ ਵਿੱਚ ਉਹਨਾਂ ਨਾਲ ਸਹਿਮਤ ਹੀ ਨੇ, ਉਹ ਏਦਾਂ ਦੇ ਮਾਮਲਿਆਂ ਵਿੱਚ ਉਹ ਸਹਿਮਤ ਹੀ ਨੇ ਸਾਰੇ ਇੱਕ ਮਤ ਨੂੰ। ਚੁੱਪੀ ਹੋਣਾ ਸਹਿਮਤੀ ਹੁੰਦਾ ਹੈ ਜੀ, ਜੇ ਤੁਸੀਂ ਇੱਕ ਆਪਣੇ ਆਪ ਚ ਇੰਡੀਪੈਂਡੈਂਸ ਦੇ ਵਿੱਚ ਉਹ ਕਰ ਰਹੇ ਹੋ ਜੀ, ਜੋ ਪਾਰਟੀਆਂ ਦੂਸਰੀਆਂ ਪਾਰਟੀਆਂ ਨੇ ਕਿ ਚਲੋ ਇੰਡੀਅਨ ਪੋਲਿਟਿਕਸ ਦੇ ਵਿੱਚ ਜਿਹੜੀਆਂ ਮੇਨਸਟ੍ਰੀਮ ਦੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਜੇ ਉਹ ਇਹਨਾਂ ਮਾਮਲਿਆਂ ਦੇ ਉੱਪਰ ਚੁੱਪ ਆ, ਉਹ ਬੀਜੇਪੀ ਨੂੰ ਕਟਹਿਰੇ ਦੇ ਵਿੱਚ ਖੜਾ ਕਰਨ ਦੇ ਸਮਰੱਥ ਨਹੀਂ ਹੈਗੀਆਂ, ਇਹਦਾ ਮਤਲਬ ਸਮਰੱਥ ਨਹੀਂ ਹੈਗੀਆਂ ਜੇ ਜਾਣ ਬੁੱਝ ਕੇ ਹੋ ਨਹੀਂ ਰਹੀਆਂ, ਤਾਂ ਇਹਦਾ ਮਤਲਬ ਇਹੀ ਹੈ ਕਿ ਉਹਨਾਂ ਨਾਲ ਉਹਨਾਂ ਦੀ ਸਹਿਮਤੀ ਆ ਜੀ। ਮਤਲਬ ਉਹ ਵੀ ਚਾਹੁੰਦੇ ਨੇ ਕਿ ਜਿਹੜੀਆਂ ਮਾਈਨੋਰਿਟੀਜ਼ ਨੇ, ਜਿਹੜੀਆਂ ਘੱਟ ਗਿਣਤੀ ਕੌਮਾਂ ਨੇ, ਉਹਨਾਂ ਨੂੰ ਅਸਿਮੀਲੇਟ ਕੀਤਾ ਜਾਵੇ ਜੀ, ਦਰਮਿਆਨ ਆਪਾਂ ਦੇਖਦੇ ਹਾਂ ਕਿ ਪਿਛਲੇ ਕੁਛ ਦਿਨਾਂ ਤੋਂ ਲਗਾਤਾਰ ਤੁਸੀਂ ਦੇਖੋ ਕੌਮੀ ਯੋਧੇ ਭਾਈ ਬਲਵੰਤ ਸਿੰਘ ਰਾਜੋਵਾਲਾ ਜਿਹੜੇ ਕਿ ਫਾਂਸੀ ਦੀ ਸਜ਼ਾ ਦੀ ਮਤਲਬ ਉਹ ਵਿਚਾਲੇ ਹੀ ਲਟਕ ਰਹੇ ਹੈਗੇ ਆ, ਕੋਈ ਪਤਾ ਹੀ ਨਹੀਂ ਹੈਗਾ ਕਿ ਕੀ ਹੋਣਾ ਹੈਗਾ, ਉਹਨਾਂ ਦਾ ਫੈਸਲਾ ਕੀ ਹੋਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫਾਂਸੀ ਦੀ ਸਜ਼ਾ ਦੇ ਖਿਲਾਫ ਜਿਹੜੀ ਅਪੀਲ ਪਾਈ ਹੋਈ ਆ ਰਹਿਮ ਦੀ ਕੇਂਦਰ ਸਰਕਾਰ ਦੇ ਕੋਲ, ਰਾਸ਼ਟਰਪਤੀ ਦੇ ਕੋਲ, ਹੁਣ ਤੁਸੀਂ ਦੇਖ ਲਓ ਭੁੱਖ ਹੜਤਾਲ ਰੱਖ ਲਈ ਉਹਨਾਂ ਨੇ। ਉਹ ਇਹਨਾਂ ਨੂੰ ਕਹਿੰਦੇ ਕਿ ਤੁਸੀਂ ਉਹ ਅਪੀਲ ਵਾਪਸ ਲੈ ਲਓ, ਵੀ ਮੈਨੂੰ ਤੁਹਾਡੇ 'ਤੇ ਤੁਸੀਂ ਮੇਰੀ ਕੁਰਬਾਨੀ ਨੂੰ ਜਿੱਦਾਂ ਕਹਿ ਲਓ ਰੋਲ ਦਿੱਤਾ, ਮਿੱਟੀ ਘੱਟੇ ਰੋਲਿਆ। ਹੁਣ ਉਹਨਾਂ ਦੇ ਭੈਣ ਜੀ, ਹਾਲਾਂਕਿ ਉਹਨਾਂ ਦੀ ਵੱਲੋਂ ਇਲੈਕਸ਼ਨ ਵੀ ਲੜੇ ਉਹਨਾਂ ਨੇ, ਹਾਰ ਗਏ, ਪਰ ਅੱਜ ਬਿਲਕੁਲ ਮਤਲਬ ਖੁੱਲ੍ਹ ਕੇ ਸਾਹਮਣੇ ਆ ਕੇ ਅਤੇ ਇਹਨਾਂ ਦੇ ਖਿਲਾਫ਼ ਗੱਲਬਾਤ ਲਾ ਪੈਂਦੇ ਕਰਨ ਕਿ ਤੁਹਾਨੂੰ ਜਮ੍ਹਾਂ ਹੀ ਕੋਈ ਪਰਵਾਹ ਨਹੀਂ ਹੈਗੀ ਕਿ ਕੌਮੀ ਯੋਧਾ ਉੱਥੇ ਰੁਲ ਰਿਹਾ ਜਾਂ ਕੀ ਹੋ ਰਿਹਾ ਹੈਗਾ। ਔਰ ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਕਿ ਇੱਕ ਬੰਨੇ 'ਤੇ ਉੱਧਰ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਜੋ ਕੁਝ ਵਾਪਰ ਰਿਹਾ ਹੈਗਾ, ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ, ਮਨੁੱਖੀ ਅਧਿਕਾਰ ਦਿਵਸ ਕੱਲ੍ਹ ਨੂੰ ਤੁਸੀਂ ਇਸ ਰੂਪ ਦੇ ਵਿੱਚ ਮਨਾਉਣ ਜਾ ਰਹੇ ਹੋ, ਔਰ ਮੀਡੀਏ ਦੇ ਵਿੱਚ ਜ਼ਿਆਦਾ ਗੱਲਾਂ, ਪੰਜਾਬ ਦੀ ਸਿਆਸਤ ਦੇ ਵਿੱਚ ਜ਼ਿਆਦਾ ਗੱਲਾਂ, ਸਿੱਖ ਹਲਕਿਆਂ ਦੇ ਵਿੱਚ ਜ਼ਿਆਦਾ ਚਰਚਾ ਅੱਜ ਕੱਲ੍ਹ ਆਹੀ ਹੋ ਰਹੀ ਹੈ ਜੋ ਰਾਜਨੀਤੀ ਬਾਦਲ ਕੇ ਚਮਕਾ ਰਹੇ ਨੇ ਭਾਈ ਰਾਜੋਵਾਲ ਦੇ ਮਾਮਲੇ ਵਿੱਚ। ਕੀ ਤੁਹਾਨੂੰ ਲੱਗਦਾ ਕਿ ਉਹ ਵੀ ਇੱਕ ਗਿਣੀ ਮਿੱਥੀ ਪਲੈਨਿੰਗ ਦੇ ਤਹਿਤ ਹੀ ਚੱਲ ਰਹੇ ਨੇ ਬਾਦਲ ਕੇ, ਕਿਉਂਕਿ ਪਹਿਲਾਂ ਵੀ ਭਾਈ ਰਾਜੋਵਾਲਾ ਜੀ ਦਾ ਮਸਲਾ ਤਾਂ ਪਹਿਲਾਂ ਵੀ ਚੱਲਦਾ ਹੀ ਸੀਗਾ ਨਾ ਜੀ, ਉਹ ਤਾਂ ਪਹਿਲਾਂ ਵੀ ਇੰਨੇ ਵਰੇ ਤੋਂ ਇੰਤਜ਼ਾਰ ਕਰ ਰਹੇ ਨੇ, 13 ਵਰੇ ਹੋ ਗਏ ਉਹਨਾਂ ਨੂੰ ਫਾਂਸੀ ਦੀ ਉਹ ਅਪੀਲ ਪਾਈ ਨੂੰ। ਕੀ ਲੱਗਦਾ ਤੁਹਾਨੂੰ ਕਿ ਕੁਛ ਪਲੈਨ ਹੀ ਆ ਸਾਰਾ ਕੁਝ? ਦੇਖੋ ਭਾਜੀ, ਅਸੀਂ ਪਰਸੋਂ ਬਠਿੰਡਾ ਦੇ ਵਿੱਚ ਨਾ ਪ੍ਰੈਸ ਕਾਨਫਰੰਸ ਕੀਤੀ ਸੀ, ਤੇ ਉੱਥੇ ਦਲ ਖਾਲਸਾ ਦੇ ਮੁੱਖ ਬੁਲਾਰੇ ਭਾਈ ਪਰਮਜੀਤ ਸਿੰਘ ਮੰਡ ਆਏ ਸੀ, ਤੇ ਉਹਨਾਂ ਨੇ ਵੀ ਮਤਲਬ ਭਾਈ ਰਾਜੋਵਾਲਾ ਦੇ ਸੰਬੰਧ ਦੇ ਵਿੱਚ ਇੱਕ ਬੇਨਤੀ, ਅਸੀਂ ਮਤਲਬ ਅਪੀਲ ਕੀਤੀ ਸੀ ਸ਼੍ਰੋਮਣੀ ਕਮੇਟੀ ਨੂੰ ਕਿ ਜਿਹੜੀ ਉਹ ਮਰਸੀਪਲੇਸ਼ਨ ਪਾਈ ਹੈ ਉਹ ਵਾਪਸ ਲੈ ਲਓ, ਭਾਈ ਬਲਵੰਤ ਸਿੰਘ ਰਾਜੋਵਾਲਾ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਹਨਾਂ ਦੀ ਕਦਰ ਕਰਨੀ ਚਾਹੀਦੀ ਆ। ਜੇ ਉਹ ਚਾਹੁੰਦੇ ਨੇ ਕਿ ਮੈਂ ਸ਼ਹਾਦਤ ਬਦਲ ਨੂੰ ਵਧਣਾ ਆ, ਤੇ ਯਾਰ ਉਹਨਾਂ ਨੂੰ ਵਧਣ ਦੇਣਾ ਚਾਹੀਦਾ, ਸਾਡਾ ਤੇ ਇਹ ਦਸਤੂਰ ਆ ਸਿੱਖ ਕੌਮ ਦਾ ਕਿ ਜੋ ਸ਼ਹਾਦਤ ਹੈ
ਸਾਡੇ ਤਾਂ ਸਰਮਥੇ ਹੋਣੀ ਚਾਹੀਦੀ ਆ, ਠੀਕ ਹੈ, ਮਤਲਬ ਸ਼੍ਰੋਮਣੀ ਕਮੇਟੀ ਨੂੰ ਉਹ ਜਿਹੜੀ ਮਰਸੀ ਪਟੀਸ਼ਨ ਆ ਉਹ ਵਾਪਸ ਲੈ ਲੈਣੀ ਚਾਹੀਦੀ ਆ। ਪਰ ਇਹ ਦੂਜੇ ਪਾਸੇ ਇਹ ਵੀ ਗੱਲ ਹੈ ਨਾ, ਦੇਖੋ ਤੁਸੀਂ ਆਪਣੇ ਕੌਮੀ ਯੋਧੇ ਨੂੰ ਜੇ ਉਹ ਨਹੀਂ ਚਾਹੁੰਦੇ ਕਿ ਮੈਂ ਰਹਿਮ ਦੀ ਅਪੀਲ ਪਾਵਾਂ ਜਾਂ ਮੇਰੀ ਸਜ਼ਾ, ਪਰ ਕੌਮ ਨੂੰ ਤਾਂ ਮੈਨੂੰ ਲੱਗਦਾ ਕਿ ਕੌਮ ਤੇ ਚਾਹੁੰਦੀ ਹੈ ਨਾ ਕਿ ਨਹੀਂ ਵੀ ਆਪਾਂ ਆਪਣੇ ਯੋਧੇ ਨੂੰ ਬਚਾਉਣਾ ਆ, ਔਰ ਤੁਸੀਂ ਅੱਗੇ ਬਚਾਇਆ, ਤੁਸੀਂ ਅੱਗੇ ਬਚਾਇਆ, ਤੁਸੀਂ ਦੇਖੋ ਨਾ ਜੀ ਜਦੋਂ ਫਾਂਸੀ ਦੀ ਤਰੀਕ ਮੁਕਰਰ ਹੋ ਚੁੱਕੀ ਸੀਗੀ ਤੇ ਖਾਲਸਾ ਪੰਥ ਨੇ ਮਿਲ ਜੁਲ ਕੇ ਬਚਾ ਲਿਆ, ਔਰ ਜੇ ਪਟੀਸ਼ਨ ਵਾਪਸ ਲੈ ਕੇ, ਦਰਅਸਲ ਮੈਂ ਮੇਰੇ ਜ਼ਿਹਨ ਵਿੱਚ ਇਹ ਗੱਲ ਘੁੰਮਦੀ ਆ ਭਾਈ ਸਾਹਿਬ ਜੀ, ਭਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਉਹ ਅਪੀਲ ਵਾਪਸ ਲੈ ਵੀ ਲਵੇ, ਪਰ ਜਿਹੜਾ ਇਹ ਕੇਸ ਹੈਗਾ ਭਾਈ ਰਾਜੋਵਾਲਾ ਵਾਲਾ ਜਿਹੜਾ ਮਾਮਲਾ ਹੈਗਾ, ਇਹਨੂੰ ਖਾਲਸਾ ਪੰਥ ਆਪਣੇ ਹੱਥਾਂ ਦੇ ਵਿੱਚ ਲੈ ਕੇ ਤੇ ਫਿਰ ਵੇਖੇ ਵੀ ਕੀ ਕਰਨਾ। ਦੇਖੋ ਭਾਜੀ 95 ਤੋਂ ਬਾਅਦ ਜਦੋਂ ਤੋਂ ਭਾਈ ਬਲਵੰਤ ਸਿੰਘ ਰਾਜੋਆਣਾ ਜਾਂ ਹੋਰ ਬੰਦੀ ਸਿੰਘ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਨੇ, ਸਾਰਿਆਂ ਦੇ ਆਪਸ ਦੇ ਵਿੱਚ ਕੋਈ ਵਿਚਾਰਕ ਬਖਰੇਵੇਂ ਹੋ ਸਕਦੇ ਨੇ ਕਿਸੇ ਮਤਲਬ ਉਸਦੇ ਉੱਪਰ ਆ ਕੇ, ਪਰ ਗੱਲ ਇਹ ਹੈ ਕਿ ਜਿਨ੍ਹਾਂ ਦੇ ਖਿਲਾਫ਼ ਅਸੀਂ ਐਕਸ਼ਨ ਕੀਤਾ ਉਹਨਾਂ ਦੀਆਂ ਜੇਲ੍ਹਾਂ ਦੇ ਵਿੱਚ ਅਸੀਂ ਉਹਨਾਂ ਤੋਂ ਅਸੀਂ ਉਹਨਾਂ ਦੀ ਮਤਲਬ ਸਾਨੂੰ ਉਹਨਾਂ ਨੇ ਜੇਲ੍ਹਾਂ ਦੇ ਵਿੱਚ ਰੱਖਿਆ ਤੇ ਫਿਰ ਅਸੀਂ ਉਹਨਾਂ ਦੇ ਅੱਗੇ ਜਾ ਕੇ ਫਿਰ ਗੜਗੜਾਈ ਜਾਂਦੇ ਹਾਂ, ਸਾਡਾ ਜਿਹੜਾ ਮਤਲਬ ਚੜ੍ਹਦੀ ਕਲਾ ਵਾਲਾ ਜਿਹੜਾ ਮੈਸੇਜ ਆ ਨਾ ਉਹ ਫਿਰ ਮਤਲਬ ਦੂਸਰੇ ਪਾਸੇ ਨੂੰ ਚਲਾ ਜਾਂਦਾ। ਇਸੇ ਮੇਰੀ ਮੈਨੂੰ ਇਹ ਲੱਗਦਾ, ਮੇਰਾ ਇਹ ਆਪਣਾ ਸੋਚਣਾ ਆ ਕਿ ਬਲਵੰਤ ਸਿੰਘ ਰਾਜੋਆਣਾ ਉਸ ਸਿਧਾਂਤ ਨੂੰ ਉਸ ਚੜ੍ਹਦੀ ਕਲਾ ਵਾਲੇ ਪੈਗਾਮ ਨੂੰ ਪਿੱਠ ਨਹੀਂ ਦੇਣਾ ਚਾਹੁੰਦੇ ਜੋ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ। ਉਹ ਕਹਿੰਦੇ ਨੇ ਕਿ ਜੇ ਅਸੀਂ ਕੋਈ ਕਿਸੇ ਦੀ ਵਧੀਕੀ ਦੇ ਦੇ ਖਿਲਾਫ਼ ਕੋਈ ਐਕਸ਼ਨ ਕੀਤਾ ਜਾਂ ਮਤਲਬ ਕੁਛ ਵੀ ਉਹਨਾਂ ਨੇ ਜੋ ਵੀ ਕੀਤਾ ਹੈ ਉਹ ਮੰਨ ਰਹੇ ਨੇ, ਉਸ ਚੀਜ਼ ਨੂੰ ਐਡਮਿਟ ਵੀ ਕਰ ਰਹੇ ਨੇ ਤੇ ਉਹ ਨਹੀਂ ਚਾਹੁੰਦੇ ਕਿ ਸਾਨੂੰ ਇਹਨਾਂ ਤੋਂ ਮਾਫ਼ੀ ਮੰਗੀ ਜਾਵੇ, ਮਤਲਬ ਕਿ ਇਸ ਕਰਕੇ ਉਹਨਾਂ ਦਾ ਬਾਰ ਬਾਰ ਸ਼੍ਰੋਮਣੀ ਕਮੇਟੀ ਨੂੰ ਪਹਿਲਾਂ ਦਾ ਜੋ ਪਿੱਛੇ ਰਿਹਾ ਉਹਦੇ ਲਈ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਵੀ ਉਹਨਾਂ ਦੀ ਸਿਸਟਰ ਨੇ ਜੋ ਮਤਲਬ ਇਲੈਕਸ਼ਨ ਲੜੀ ਸ਼੍ਰੋਮਣੀ ਕਮੇਟੀ ਦੇ ਅਕਾਲੀ ਦਲ ਵੱਲੋਂ ਜਾਂ ਕੁਛ ਵੀ, ਮੈਂ ਉਸ ਚੀਜ਼ 'ਤੇ ਕੋਈ ਕਮੈਂਟ ਨਹੀਂ ਕਰੂੰਗਾ। ਪਰ ਫਿਲਹਾਲ ਦੀ ਘੜੀ ਮਤਲਬ ਕਿ ਜਿਸ ਤਰ੍ਹਾਂ ਭਾਈ ਜਗਤਾਰ ਸਿੰਘ ਤਾਰੇ ਨੇ ਕਿਹਾ ਸੀ, ਤੁਸੀਂ ਸੁਣਿਆ ਹੋਣਾ, ਤੁਸੀਂ ਮੇਰੇ ਖਿਆਲ ਦੇ ਵਿੱਚ ਉਹ ਜਿਹੜਾ ਉਹਨਾਂ ਦੀ ਮੈਸੇਜ ਮਤਲਬ ਸੰਗਤ ਦੇ ਸਾਹਮਣੇ ਰੱਖਿਆ ਸੀ ਕਿ ਅਸੀਂ ਕਿਸੇ ਵੀ ਟਾਈਪ ਦੀ ਕੋਈ ਵੀ ਮਰਸੀ ਦੀ ਪਟੀਸ਼ਨ ਜਾਂ ਅਸੀਂ ਕਿਸੇ ਵੀ ਟਾਈਪ ਦੀ ਕੋਈ ਅਪੀਲ ਨਹੀਂ ਕਰਾਂਗੇ ਭਾਰਤ ਦੇ ਅੱਗੇ। ਉਹ ਸੇਮ ਚੀਜ਼ ਭਾਈ ਬਲਵੰਤ ਸਿੰਘ ਰਾਜੋਆਣਾ ਵੀ ਹੁਣ ਇਹ ਗੱਲ ਕਹਿ ਰਹੇ ਨੇ ਤੇ ਮੈਨੂੰ ਲੱਗਦਾ ਕਿ ਇਹ ਚੜ੍ਹਦੀ ਕਲਾ ਵਾਲਾ ਕੰਮ ਆ। ਅਸੀਂ ਤੇ ਖੈਰ ਉਹਨਾਂ ਦੇ ਨਾਲ ਹੀ ਆ, ਜਿੱਦਾਂ ਸਾਡੇ ਯੋਧੇ ਸੋਚਦੇ ਨੇ ਚੰਗੀ ਸੋਚ ਆ ਉਹਨਾਂ ਦੀ, ਉਹ ਮਾੜੀ ਸੋਚ ਕਰਕੇ ਤਾਂ ਉੱਥੇ ਬੈਠੇ ਨਹੀਂ ਹੈਗੇ। ਸੋ ਜੋ ਉਹਨਾਂ ਦੀ ਸੋਚ ਹੈ ਅਸੀਂ ਉਹਨਾਂ ਨੂੰ ਸੋਚ ਨੂੰ ਸਲਾਮ ਕਰਦੇ ਹਾਂ। ਭਾਈ ਸਾਹਿਬ ਜੀ ਅਖੀਰਲਾ ਸਵਾਲ ਹੈਗਾ, ਮਨੁੱਖੀ ਅਧਿਕਾਰ ਦਿਵਸ ਮਨਾਇਆ ਜਾਣਾ ਹੈਗਾ, ਹਰ ਕੋਈ ਵੱਖ ਵੱਖ ਢੰਗ ਤਰੀਕਿਆਂ ਦੇ ਨਾਲ ਇਹਨੂੰ ਮਨਾਉਂਦਾ ਹੈਗਾ, ਭਾਰਤ ਦੀ ਸਰਕਾਰ ਵੀ ਮਨਾਉਂਦੀ ਹੈ, ਪੰਜਾਬ ਦੀ ਸਰਕਾਰ ਵੀ ਮਨਾਉਂਦੀ ਹੈ, ਹੋਰ ਵੱਡੇ ਵੱਡੇ ਆਗੂ ਇਹਨਾਂ ਦਿਨਾਂ ਦੇ ਉੱਪਰ ਭਾਸ਼ਣ ਵੀ ਦਿੰਦੇ ਹੈਗੇ, ਉਹਨਾਂ ਦੇ ਸੁਨੇਹੇ ਵੀ ਹੁੰਦੇ ਆ, ਆਪਣੇ ਮੁਲਕ ਦੇ ਨਾਮ ਸੰਦੇਸ਼ ਵੀ ਜਾਰੀ ਕਰਦੇ ਆ, ਉਹ ਨਾ ਇਦਾਂ ਦੀਆਂ ਗੱਲਾਂ ਕਰਦੇ ਹੁੰਦੇ। ਉਹ ਕਹਿੰਦੇ ਕਿ ਮੁਲਕ ਆਜ਼ਾਦ ਹੋ ਗਿਆ ਸੀ 1947 ਦੇ ਵਿੱਚ, ਉਦੋਂ ਪਹਿਲਾਂ ਇੱਥੇ ਅੰਗਰੇਜ਼ ਕਾਬਜ਼ ਸੀਗੇ, ਉਹਨਾਂ ਤੋਂ ਵੀ ਕਿਤੇ ਪਹਿਲਾਂ ਪੁਰਾਣੀਆਂ ਗੱਲਾਂ ਵੀ ਕਈ ਵਾਰ ਕਰ ਜਾਂਦੇ ਹੈਗੇ ਆ ਉਹ, ਵੀ ਇੱਥੇ ਮੁਗਲ ਆ ਕੇ ਲੁੱਟ ਖਸੁੱਟ ਕਰਦੇ ਹੁੰਦੇ ਸੀਗੇ, ਲੋਕਾਂ ਦਾ ਘਾਣ ਕਰਦੇ ਹੁੰਦੇ ਸੀਗੇ, ਅੰਗਰੇਜ਼ ਇੱਥੇ ਆਣ ਕੇ ਕਾਬਜ਼ ਹੋ ਗਏ, ਉਹਨਾਂ ਨੇ ਲੋਕਾਂ ਦਾ ਬੜਾ ਘਾਣ ਕੀਤਾ, ਸਾਨੂੰ ਗੁਲਾਮ ਬਣਾ ਕੇ ਰੱਖਿਆ ਉਹਨਾਂ ਨੇ, ਵੀ ਮਨੁੱਖੀ ਅਧਿਕਾਰਾਂ ਦਾ ਬੜਾ ਘਾਣ ਕੀਤਾ ਉਹਨਾਂ ਲੋਕਾਂ ਨੇ, ਔਰ ਹੁਣ ਕਹਿੰਦੇ ਅਸੀਂ ਆਜ਼ਾਦ ਹੋ ਗਏ ਹਾਂ। ਔਰ ਜਿਹੜੇ ਉਹਨਾਂ ਦੀਆਂ ਇਹ ਸਪੀਚਾਂ ਮੂਹਰੇ ਬੈਠ ਕੇ ਸੁਣ ਰਹੇ ਹੁੰਦੇ ਆ ਆਮ ਲੋਕ ਇਸ ਮੁਲਕ ਦੇ ਵਾਸੀ, ਔਰ ਜਦੋਂ ਫਿਰ ਕੋਈ ਖਾਸ ਵੱਡੀ ਮਹੱਤਵਪੂਰਨ ਜੀ ਗੱਲ ਕਰਦੇ ਫਿਰ ਲੋਕੀ ਤਾੜੀਆਂ ਮਾਰਦੇ ਆ, ਬੜੇ ਇਹਨਾਂ ਦੇ ਹੱਕ ਵਿੱਚ ਫਿਰ ਨਾਅਰੇ ਵੀ ਲਾਉਂਦੇ ਹੈਗੇ ਆ, ਉਹਨਾਂ ਲੋਕਾਂ ਨੂੰ ਜਿਹੜੇ ਮੂਹਰੇ ਬੈਠ ਕੇ ਇਹਨਾਂ ਤੋਂ ਪ੍ਰਭਾਵਿਤ ਹੁੰਦੇ ਆ ਇੱਦਾਂ ਦੀਆਂ ਸਪੀਚਾਂ ਸੁਣ ਕੇ, ਉਹਨਾਂ ਨੂੰ ਕੁਛ ਨਾ ਕੁਛ ਜ਼ਰੂਰ ਕਹਿ ਕੇ ਜਾਓ। ਤਾੜੀਆਂ ਮਾਰਨ ਵਾਲੇ ਜਿਹੜੇ ਵੀਰ ਇੱਥੇ ਬੈਠੇ ਹੁੰਦੇ ਨੇ ਜੀ, ਜੇ ਉਹਨਾਂ ਨੂੰ ਇਸ ਗੱਲ ਦਾ ਪਤਾ ਹੋਵੇ ਵੀ ਸਾਡੇ ਮੌਲਿਕ ਅਧਿਕਾਰ ਕੀ ਨੇ ਜਾਂ ਸਾਡੇ ਜਿਹੜੇ ਹਿਊਮਨ ਰਾਈਟਸ ਹੈ ਕੀ ਨੇ, ਸ਼ਾਇਦ ਉਹ ਤਾੜੀਆਂ ਨਾ ਮਾਰਨ। ਜੀ ਬੁਲਾਰੇ ਨੂੰ ਪਤਾ ਹੈ ਕਿ ਇਹਨਾਂ ਦੇ ਮੌਲਿਕ ਅਧਿਕਾਰ ਕੀ ਨੇ ਜਾਂ ਇਹਨਾਂ ਦੇ ਮਨੁੱਖੀ ਅਧਿਕਾਰ ਕੀ ਨੇ, ਉਹਨੂੰ ਪਤਾ ਆ ਵੀ ਮੈਂ ਇਹਨਾਂ ਨੂੰ ਸਿਰਫ ਤਾੜੀਆਂ ਬਰਵਾਉਣ ਤੱਕ ਹੀ ਸੀਮਤ ਰੱਖਣਾ ਹੈ, ਪਤਾ ਹੋਵੇ ਨਾ ਹੋਵੇ। ਹਾਂ, ਉਹਨਾਂ ਸਾਰੇ ਲੋਕਾਂ ਨੂੰ ਅਪੀਲ ਜ਼ਰੂਰ ਆ ਕਿ ਜੇ ਤੁਸੀਂ ਉਹਨਾਂ ਦੇ ਲੈਕਚਰਾਂ ਦੇ ਅੱਗੇ ਤਾੜੀਆਂ ਮਾਰਦੇ ਹੋ ਤਾਂ ਘੱਟੋ ਘੱਟ ਉਹਨਾਂ ਨੂੰ ਪੁੱਛੋ ਜ਼ਰੂਰ ਕਿ ਵਾਕਈ ਸਾਡੇ ਜਿਹੜੇ ਮਨੁੱਖੀ ਅਧਿਕਾਰ ਨੇ ਜਾਂ ਸਾਡੇ ਫੰਡਾਮੈਂਟਲ ਰਾਈਟਸ ਨੇ ਉਹ ਇੱਥੇ ਵਾਕਈ ਸੁਰੱਖਿਅਤ ਨੇ ਇੰਡੀਆ ਦੇ ਵਿੱਚ। ਜੀ, ਇਹ ਸਭ ਤੋਂ ਵੱਡੀ ਮੈਂ ਇਹ ਮਤਲਬ ਸਾਡੀ ਅਪੀਲ ਆ ਕਿ ਉਹ ਪੁੱਛ ਲੈਣ ਘੱਟੋ ਘੱਟ ਕਿ ਅਸੀਂ ਵਾਕਈ ਸੁਰੱਖਿਅਤ ਆ, ਸਾਡੇ ਇੱਥੇ ਜਿਹੜੇ ਸਾਡੇ ਰਾਈਟਸ ਨੇ ਉਹ ਸੁਰੱਖਿਅਤ ਹੈਗੇ। ਇੰਨੀ ਕੀ ਅਪੀਲ ਮੈਂ ਉਹਨਾਂ ਨੂੰ ਕਰਨੀ ਚਾਹੂੰ, ਪਰ ਇਹ ਮੈਨੂੰ ਲੱਗਦਾ ਪੁੱਛਣਗੇ ਤਾਂ ਜੇ ਪਹਿਲਾਂ ਉਹਨਾਂ ਨੂੰ ਆਪ ਨੂੰ ਪਤਾ ਹੋਊਗਾ ਕਿ ਰੋਟੀ ਪਤਾ ਕੱਪੜਾ ਹੋਊਗਾ, ਮੈਂ ਇਸੇ ਕਰਕੇ ਕਹਿ ਰਿਹਾ ਵੀ ਜੇ ਉਹ ਉਹਨਾਂ ਨੂੰ ਪਤਾ ਹੋਊਗਾ ਤਾਂ ਇਹ ਪੁੱਛਣਗੇ ਨਾ, ਉਹ ਪਤਾ ਲੱਗਣੇ ਨਹੀਂ ਦਿੰਦੇ ਅਗਲੇ। ਹਾਂ, ਉਹਨਾਂ ਨੂੰ ਆਹੀ ਲੋਲੀਪੌਪ ਦੇ ਦਿੱਤਾ ਹੋਇਆ, ਜਦੋਂ ਸਾਨੂੰ ਆਟਾ ਦਾਲ ਸਕੀਮਾਂ ਦੇ ਵਿੱਚ ਨੀਲੇ ਕਾਰਡਾਂ ਦੇ ਵਿੱਚ ਫ੍ਰੀ ਮੋਟਰਾਂ ਦੇ ਵਿੱਚ ਉਲਝਾ ਕੇ ਰੱਖਣਾ ਤੇ ਸਾਨੂੰ ਸਾਡੇ ਅਧਿਕਾਰਾਂ ਦੇ ਬਾਰੇ ਨਹੀਂ ਪਤਾ ਲੱਗਣਾ, ਨਾ ਹੀ ਅਗਲਾ ਨੇ ਲੱਗਣ ਦੇਣਾ ਹੈ। ਜੀ ਵਾਕਈ ਵਾਕਈ, ਠੀਕ ਹੈ ਜੀ, ਹਰੇਕ ਸੈਕਸ਼ਨ ਨੂੰ ਉਹਦੇ ਅਕੋਰਡਿੰਗਲੀ ਉਹਦੀਆਂ ਮੰਗਾਂ ਦੇ ਮੁਤਾਬਕ ਉਹਨਾਂ ਨੇ ਢਾਲਿਆ ਹੋਇਆ ਆ, ਜੇ ਗਰੀਬ ਆ ਤਾਂ ਉਹਨੂੰ ਆਟੇ ਦਾਲ ਤੇ ਲਾ ਲਿਆ, ਜੇ ਥੋੜਾ ਕੋਈ ਖੇਤੀਬਾੜੀ ਵਾਲਾ ਗਾ ਤਾਂ ਉਹਨੂੰ ਫ੍ਰੀ ਕਨੈਕਸ਼ਨ ਤੇ ਲਾ ਲਿਆ,
है ना, कि उतों तक ही सीमित कर लिया उन्होंने, बस उन्होंने यही लगी जाता भी सब अच्छा है, सब अच्छा है, वाकई अगे का नहीं पता लगता उन्होंने ना। वाकई मनुखी अधिकार का घाण जिहड़ा हैगा उह ते मैनूं लगदा कि हुण दीआं हकूमतां कर रहीआं ने इस गल दा वी उन्हां नूं वाकई फिर ही पता लगूगा कि जे उन्हां नूं इस गल दा पता होऊगा कि दरअसल आप इह मुल्क दी हकूमत किद्दां कानून अते भारत दे संविधान नूं उलंघ के आम लोकां दे हक्कां दे उपर डाका मारदी है, वख-वख सूबिआं दे लोकां दे कोलों उन्हां दी मां बोली खोंदी है, उन्हां दा पहरावा खोंदी है और वख-वख ढंग तरीकिआं दे नाल चाला चल के ते उन्हां दी नसल कुशी करदी है। मैनूं लगदा भाई साहब फिर ही पता लगूगा कि उह कर की रही आ हकूमत। वाकई ਬਸੰਤਰ ਲੱਗ ਰਿਹਾ ਨਾ, ਜਦੋਂ ਉਹਨਾਂ ਦੇ ਘਰ ਤੱਕ ਪਹੁੰਚੂਗੀ ਉਹਨਾਂ ਨੂੰ ਫਿਰ ਪਤਾ ਲੱਗਣਾ ਕਿ ਇਹ ਅੱਗ ਆ, ਅਜੇ ਤੱਕ ਤੇ ਬਸੰਤਰ ਦੇਵਤਾ ਹੀ ਲੱਗਦਾ। ਭਾਈ ਸਾਹਿਬ ਜੀ ਜਾਂਦੇ ਜਾਂਦੇ ਦੋ ਕਲੈਨਾਂ ਵਿੱਚ ਬਹੁਤ ਸਾਰੇ ਸੱਜਣ ਨਾਲ ਇੱਦਾਂ ਗੱਲਾਂ ਕਰਦੇ ਹੁੰਦੇ ਨੇ, ਤੁਹਾਡੀ ਜਥੇਬੰਦੀ ਵੱਲ ਵੀ ਥੋੜ੍ਹਾ ਜਿਹਾ ਇਸ਼ਾਰਾ ਕਰਕੇ ਗੱਲ ਕਰਦੇ ਹੁੰਦੇ ਆ ਵੀ ਜਦੋਂ ਕੋਈ ਖਾਸ ਦਿਨ ਹੁੰਦਾ ਹੈਗਾ, ਜਦੋਂ ਕੋਈ ਖਾਸ ਖਾਸ ਮੌਕੇ ਹੁੰਦੇ ਆ ਵੀ ਉਦਣ ਹੀ ਤੁਸੀਂ ਵੱਡੀਆਂ ਵੱਡੀਆਂ ਫਲੈਕਸਾਂ ਲੈ ਕੇ ਆਉਂਦੇ ਹੁੰਦੇ ਹੋ, ਬੜੇ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ ਸਾਰਿਆਂ ਨੂੰ, ਬਹੁਤ ਚੰਗਾ ਲੱਗਦਾ ਹੈਗਾ। ਕੱਲ੍ਹ ਨੂੰ ਤੁਸੀਂ ਪ੍ਰੋਗਰਾਮ ਜਿਹੜਾ ਇਹ ਉਲੀਕਣਾ ਹੈਗਾ, ਮੈਨੂੰ ਲੱਗਦਾ ਕਿ ਦੁਨੀਆ ਭਰ ਦੇ ਵਿੱਚ ਵੇਖਿਆ ਜਾਣਾ ਹੈਗਾ ਔਰ ਇੱਕ ਖਾਸ ਉਹਦੀ ਆਊਟਪੁੱਟ ਜਿਹੜੀ ਹੈਗੀ ਆ ਉਹ ਵੀ ਮੈਂ ਜਾਣਨਾ ਚਾਹੁੰਦਾ ਕਿ ਕੀ ਖਾਸ ਉਹਦੀ ਕੋਈ ਆਊਟਪੁੱਟ, ਕਿਉਂਕਿ ਬਹੁਤ ਸਾਰੇ ਲੋਕ ਇਹ ਕਹਿੰਦੇ ਹੁੰਦੇ ਕਿ ਜਦੋਂ ਪੂਰਾ ਸਾਲ ਤੁਸੀਂ ਆਮ ਲੋਕਾਂ ਨੂੰ ਲਾਮ ਬੰਦ ਕਰਨ ਦੇ ਵਾਸਤੇ ਯਤਨਸ਼ੀਲ ਨਹੀਂ ਹੁੰਦੇ, ਸਿਰਫ ਖਾਸ ਖਾਸ ਮੌਕਿਆਂ ਦੇ ਉੱਪਰ ਹੀ ਤੁਸੀਂ ਬਾਹਰ ਆਉਂਦੇ ਹੋ ਸੜਕਾਂ 'ਤੇ ਜਾਂਦੇ ਜੀ? ਨਹੀਂ ਖੈਰ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਭਾਜੀ। ਦਲ ਖਾਲਸਾ ਤਕਰੀਬਨ 1998 ਤੋਂ ਮਤਲਬ ਕਿ ਆਪਣੀ ਰੀਹੈਬਿਲਿਟੇਸ਼ਨ ਤੋਂ ਬਾਅਦ ਕੰਮ ਕਰ ਰਿਹਾ। ਪਹਿਲਾਂ ਜਿਹੜਾ ਬੈਨ ਸੀਗਾ 1998 ਤੱਕ ਹੈ ਨਾ, 1981 ਤੋਂ ਬਾਅਦ ਬੈਨ ਹੋ ਗਿਆ ਸੀ, ਪਰ ਇਹ ਏਦਾਂ ਦੀ ਕੋਈ ਗੱਲ ਨਹੀਂ ਹੈ ਕਿ ਅਸੀਂ ਮਤਲਬ ਕਿ ਸੰਗਤ ਨੂੰ ਲਾਮਬੰਦ ਕਰਨ ਦੇ ਵਿੱਚ ਫੇਲ ਆ, ਨਹੀਂ ਏਦਾਂ ਦਾ ਕੁਛ ਨਹੀਂ। ਪ੍ਰੋਗਰਾਮ ਕਰਨੇ ਵੀ ਸਾਡਾ ਫਰਜ਼ ਬਣਦਾ ਆ। ਅਸੀਂ ਸਾਲ ਦੇ ਵਿੱਚ ਜਿੰਨੇ ਵੀ ਪ੍ਰੋਗਰਾਮ ਜੋ ਵੀ ਕਰਦੇ ਹਾਂ, ਅਕੇਜ਼ਨਲੀ ਹੋਵੇ ਜਾਂ ਕੋਈ ਮੌਕੇ 'ਤੇ ਨਿਕਲਿਆ ਕੁਛ ਕੋਈ ਘਟਨਾ ਜਾਂ ਕੁਛ ਪ੍ਰੋਗਰਾਮ ਦੇ ਉਸ ਦੇ ਸੰਬੰਧ ਵਿੱਚ ਪ੍ਰੋਗਰਾਮ ਕਰੀਏ, ਬਟ ਅਸੀਂ ਕਰਦੇ ਹਾਂ। ਔਰ ਏਦਾਂ ਦਾ ਵੀ ਕੀ ਨਹੀਂ ਹੈਗਾ ਕਿ ਅਸੀਂ ਸਿਰਫ ਉਹਨਾਂ ਪ੍ਰੋਗਰਾਮਾਂ ਤੱਕ ਹੀ ਸੀਮਤ ਆ। ਜੀ ਦੇਖੋ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਇਨਵਿਜੀਬਲ ਹੁੰਦੀਆਂ, ਜਿਹੜੀਆਂ ਨਹੀਂ ਦਿਖਦੀਆਂ। ਜੇ ਅਸੀਂ ਸੰਗਤ ਨੂੰ ਲਾਮਬੰਦ ਕਰ ਰਹੇ ਹਾਂ ਤਾਂ ਉਹ ਸਾਡਾ ਬਹੁਤ ਲੋਕਾਂ ਨੂੰ ਉਹ ਨਾ ਦਿਖਦੀ ਹੋਵੇ, ਪਰ ਇਹ ਤਾਂ ਨਹੀਂ ਹੈਗਾ ਕਿ ਅਸੀਂ ਕੰਮ ਨਹੀਂ ਕਰ ਰਹੇ ਟੁਵਰਡਸ ਪੰਜਾਬ ਦੀ ਆਜ਼ਾਦੀ ਜਾਂ ਕੌਮ ਦੀ ਆਜ਼ਾਦੀ ਲਈ ਕੰਮ ਅਸੀਂ ਕਰ ਰਹੇ ਹਾਂ। ਤੇ ਦੇਖੋ ਬਖਰੇਵੇਂ ਵਿਚਾਰਕ ਬਖਰੇਵੇਂ ਹੋਣਾ ਸੁਭਾਵਿਕ ਗੱਲ ਆ, ਤੇ ਅਸੀਂ ਕਿਸੇ ਨੂੰ ਮਤਲਬ ਇਹ ਕਿਸੇ ਉੱਪਰ ਆਪਣਾ ਇਹ ਇਲਜ਼ਾਮ ਵੀ ਨੀ ਥੋਪਦੇ ਕਿ ਸਾਨੂੰ ਯਾਰ ਤੁਸੀਂ ਸਾਰੇ ਐਕਸੈਪਟ ਕਰੋ। ਜਿਹਨੂੰ ਜੋ ਮਹਿਸੂਸ ਹੁੰਦਾ ਹੈ, ਜੋ ਬੰਦਾ ਕੰਮ ਕਰਨਾ ਚਾਹੁੰਦਾ ਸਿੱਖੀ ਦੇ ਉਹਦੇ ਵਿੱਚ ਕਰ ਰਹੇ ਨੇ, ਸਾਰੀਆਂ ਜਥੇਬੰਦੀਆਂ ਕਰ ਰਹੀਆਂ ਨੇ, ਸਾਰੀਆਂ ਪਾਰਟੀਆਂ ਕਰ ਰਹੀਆਂ, ਸਭ ਨੂੰ ਉਹਨਾਂ ਦਾ ਜਿਹੜਾ ਕੰਮ ਆ ਉਹਨਾਂ ਦੀ ਪ੍ਰੈਕਟਿਸ ਮੁਬਾਰਕ ਆ। ਤੇ ਮੈਨੂੰ ਨਹੀਂ ਲੱਗਦਾ ਵੀ ਸਾਨੂੰ ਮਤਲਬ ਕੌਮ ਨੂੰ ਸਾਡੇ ਲਈ ਇਹ ਸੋਚਣਾ ਚਾਹੀਦਾ ਵੀ ਦਲ ਖਾਲਸਾ ਤਾਂ ਸਿਰਫ ਮਤਲਬ ਸਾਲ ਚ ਦੋ ਚਾਰ ਪ੍ਰੋਗਰਾਮ ਕਰਕੇ ਤੇ ਮੁੜ ਕੇ ਘਰੇ ਬਹਿ ਜਾਂਦੇ ਆ। ਨਹੀਂ ਏਦਾਂ ਦੀ ਗੱਲ ਨਹੀਂ ਹੈਗੀ। ਅਸੀਂ ਹਮੇਸ਼ਾ ਪਿੰਡਾਂ ਦੇ ਵਿੱਚ ਮਤਲਬ ਸਾਡੇ ਜਿਹੜਾ ਆਪਾਂ ਕਹਿ ਦਈਏ ਹਾਈ ਕਮਾਂਡ ਦੇ ਵਿੱਚ ਭਾਜੀ ਕਮਰਪਾਲ ਸਿੰਘ ਹੋ ਗਏ, ਪਰਮਜੀਤ ਸਿੰਘ ਮੰਡ, ਉਹ ਨੌਜਵਾਨਾਂ ਨੂੰ ਲਗਾਤਾਰ ਛੋਟੇ ਛੋਟੇ ਵੱਡੇ ਵੱਡੇ ਪ੍ਰੋਗਰਾਮਾਂ ਦੇ ਵਿੱਚ ਜਾ ਕੇ ਮਤਲਬ ਕਿ ਆਪਣਾ ਜਿਹੜਾ ਸੁਨੇਹਾ ਦੇ ਰਹੇ ਨੇ ਵੀ ਸਾਡਾ ਜਿਹੜੀ ਸਾਡਾ ਸਾਡੀ ਕਾਰਜਸ਼ੈਲੀ ਹੈ ਕਿ ਅਸੀਂ ਕਰ ਕੀ ਰਹੇ ਹਾਂ, ਉਹ ਲੋਕਾਂ ਨੂੰ ਦੱਸ ਰਹੇ ਨੇ। ਤੇ ਜਿਹੜੀ ਲਾਮਬੰਦੀ ਹੁੰਦੀ ਹੈ ਉਹ ਤਾਂ ਆਟੋਮੈਟਿਕਲੀ ਹੋ ਜਾਣੀ ਹੈ, ਨੌਜਵਾਨ ਜੁੜ ਰਹੇ ਨੇ ਨਾਲ, ਏਦਾਂ ਦੀ ਗੱਲ ਨਹੀਂ ਹੈ। ਭਾਈ ਸਾਹਿਬ ਕੱਲ ਵਾਲਾ ਜਿਹੜਾ ਪ੍ਰੋਗਰਾਮ ਤੁਹਾਡਾ ਹੋਏਗਾ ਉਹਦਾ ਕੀ ਲੱਗਦਾ ਤੁਹਾਨੂੰ, ਕੀ ਨਤੀਜਾ ਨਿਕਲੂਗਾ? ਦੇਖੋ ਨਤੀਜਾ ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਕਿ ਪ੍ਰੋਗਰਾਮ ਨੂੰ ਹੋਣ ਤੋਂ ਰੋਕਣ ਲਈ ਜੀ ਬਠਿੰਡੇ ਦਾ ਪੁਲਿਸ ਪ੍ਰਸ਼ਾਸਨ ਬੱਬਾਂ ਭਾਰ ਹੋਇਆ ਹੈ ਜੀ। ਦੋ ਤੋਂ ਤਿੰਨ ਵਾਰ ਥਾਣਾ ਥਰਮਲ ਦੀ ਪੁਲਿਸ ਮੇਰੇ ਘਰ ਆ ਚੁੱਕੀ ਆ, ਮੈਨੂੰ ਬਾਰ ਬਾਰ ਕਹਿੰਦੇ ਕਿ ਅਸੀਂ ਨਹੀਂ ਹੋਣ ਦੇਣਾ। ਐਸ ਪੀ ਸਿਟੀ ਨਰਿੰਦਰ ਸਿੰਘ ਬਾਰ ਬਾਰ ਪ੍ਰੈਸ਼ਰ ਬਣਾ ਰਿਹਾ ਕਿ ਮੈਂ ਪ੍ਰੋਗਰਾਮ ਨਹੀਂ ਹੋਣ ਦੇਣਾ, ਉਹ ਤੇ ਮੈਨੂੰ ਪ੍ਰੈਸ ਕਾਨਫਰੰਸ ਵੀ ਨਹੀਂ ਸੀ ਕਰਨ ਦੇ ਰਹੇ ਸਾਨੂੰ। ਮੈਂ ਫਿਰ ਅਸੀਂ ਥੋੜਾ ਚਲੋ ਦੁਆ ਮਤਲਬ ਕਰਕੇ ਜ਼ੋਰ ਕਰਕੇ ਤੇ ਆਪਣੀ ਪ੍ਰੈਸ ਕਾਨਫਰੰਸ ਕਰ ਲਈ ਹੈ। ਬਾਕੀ ਜਿਹੜਾ ਕੱਲ ਨੂੰ ਆਫਟਰ ਪ੍ਰੋਗਰਾਮ ਜਿਹੜਾ ਇੰਪੈਕਟ ਹੋਣਾ ਉਹ ਸਮੇਂ ਤੇ ਡਿਪੈਂਡ ਕਰਦਾ ਲੋਕਾਂ ਦੀ, ਤੇ ਕਿ ਅਸੀਂ ਜੋ ਅਸੀਂ ਮੈਂ ਐਫਰਟ ਅਸੀਂ ਕਰ ਰਹੇ ਹਾਂ, ਦਲ ਖਾਲਸਾ ਐਫਰਟ ਕਰ ਰਿਹਾ ਜਾਂ ਹੋਰ ਜਥੇਬੰਦੀਆਂ ਮਨੁੱਖੀ ਅਧਿਕਾਰਾਂ ਦੇ ਨਾਲ ਸੰਬੰਧਿਤ ਐਫਰਟ ਕਰ ਰਹੀਆਂ ਨੇ, ਉਹਨੂੰ ਲੋਕ ਕਿੰਨਾ ਕੁ ਆਪਣੇ ਅੰਦਰ ਸਮਾਉਂਦੇ ਨੇ ਤੇ ਅੱਗੇ ਤੋਂ ਨਾਲ ਚੱਲਣ ਦਾ ਤਹੀਆ ਕਰਦੇ ਨੇ, ਇਹ ਨਤੀਜਾ ਹੋਊਗਾ ਜੇ ਲੋਕ ਇਹਨੂੰ ਸਮਝਦੇ ਨੇ ਉਸ ਤਰੀਕੇ ਦੇ ਨਾਲ। ਜ਼ਰੂਰ ਜ਼ਰੂਰ ਭਾਈ ਸਾਹਿਬ ਜੀ ਤੁਹਾਡਾ ਧੰਨਵਾਦ, ਤੁਸੀਂ ਆਪਣੇ ਰੁਝੇਵੇਂ 'ਚ ਸਮਾਂ ਕੱਢਿਆ, ਕੱਲ੍ਹ ਦੀਆਂ ਤੁਸੀਂ ਤਿਆਰੀਆਂ ਕਰ ਰਹੇ ਹੋ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਕੱਢਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਦਰਸ਼ਕੋ ਬਠਿੰਡੇ ਤੋਂ ਦਲ ਖਾਲਸਾ ਦੇ ਆਗੂ ਹੈਗੇ ਨੇ ਜਿਹਨਾਂ ਨੇ ਪ੍ਰੋਗਰਾਮ ਕੱਲ੍ਹ ਵਾਲਾ ਸਾਰਾ ਉੱਥੇ ਔਰਗਨਾਈਜ਼ ਕੀਤਾ ਹੈਗਾ, ਉੱਥੇ ਰੈਲੀ ਹੋਏਗੀ, ਕੱਲ੍ਹ ਉੱਥੇ ਮਾਰਚ ਹੋਏਗਾ,
9 तरीक नूं 9 दसंबर नूं मनुखी अधिकार दिवस जिदा आपां पहला गल कीती आ जिदा वीर होरां ने गल कीती आ भी जिहड़ा असीं कल नूं इह प्रोग्राम उत्थे उलीकण जा रहे हैगे करन जा रहे हैगे भी प्रशासन पब्बां भार होया पिया भी आपां इहनां नूं इह प्रोग्राम नहीं करन देना भी इहनां दे प्रोग्राम नूं किसे ना किसे तरीके दे नाल रोक दिता जाए। हालांकि आपां पहला गल कर रहे हैगे आ कि मनुखी अधिकार दिवस मनुखी हक्कां दा घाण होर हुंदा की हैगा। इत्थे तां बहुत वड्डे वड्डे कांड हो चुके ने, आह तां छोटी जिही गल हैगी आ कि किसे इक जथेबंदी ने अपनी कौम नूं नाल लैके कोई प्रोग्राम उलीकना हैगा भी वह प्रोग्राम नहीं होण देना कि भारत का संविधान या भारत का जिहड़ा कानून हैगा इस गल की मनाही करदा कि यह मनुखी अधिकारां दा घाण नहीं हैगा कि मनुखां ने इकट्ठियां हो के अपने मुल्क नूं कटहरे में खड़िया करना, अपने मुल्क दीआं हकूमतां नूं इत्थों दे प्रशासन नूं कटहरे में खड़िया करना कि आ दुनिया नूं दसना क्या लोग साढ़े नाल आ कुछ कर रहे ने। इत्थे ही नहीं कर रहे, विदेशां दीआं धरतीआं दे उपर जिथे दुनिया दे ओह मुल्क जिन्हां दे कहे हुए किसी एक अलफाज का कोई असर हुंदा हैगा पूरी दुनिया दे विच, उन्हां मुल्कां दे विच वी जा के इन्हां वल्लों साढ़े जिहड़े सिख योधे ने उन्हां दी टारगेट किलिंग कीती जा रही हैगी आ। और उतों दीआं हकूमतां कोई पार्लीमेंट विच खड़ा होकर कह रहा बकायदा अमेरिका दे वल्लों इन्हां दे उपर उंगल चुकी जा रही है, दोष लाए जा रहे ने। और इधरों अग्यों भारत वल्लों कहा जा रहा है कि असी एक जांच कमेटी का गठन कर दिता हैगा, असी बड़े हैरान हाँ कि साढ़े उपर तुसीं इदां दे दोष लाते ने, असी तां आप बड़े हैरान हैगे आ। सो इदां दीआं गल्लां बातां हो रही ने कि तुहानूं लगदा है कि यह भी एक मनुखी अधिकारां दा घाण हैगा कि तुसीं अपनी आवाज़ भी नहीं बुलंद कर सकते, तुहानूं कुट्टिया जांदा है और तुसीं चीक भी नहीं मार सकते। इत्थे जिदां मैं पहलां कहि रहा कि बहुत कुछ वापर चुका हैगा, जिवें वीर होरां ने आख्या कि पंजाब की धरती दे उपर सिखां दी गिणती घटती जा रही है, लगातार घटती जा रही है। मैं कई बार कहना हाँ कि जे दोबारा इत्थे किते मरदमशुमारी होवे तद पता लगूंगा। आपां अक्सर ये गल कहने हुंदे सीगे कि सिख बहु गिणती वसण वाला सूबा पंजाब, और मैं ये गल कहना हुंदा हुण कई वारां कि सिख लफज़ ते लांभे कर दो ना, जे इत्थे पंजाबियां दी गिणती भी हुण ते शायद घट जाऊंगी जदों दोबारा मरदमशुमारी होऊंगी। इदां दे हालात बन रहे ने। सो आ जा के मैं एक पंथक पत्रकार वजों यही कहना चाहूँगा कि जिहड़ा प्रोग्राम दल खालसा ना दी इस जथेबंदी ने कल उत्थे लिखा हैगा, सर जने जरूर कमेंट करके दस्यो कि तुहानूं लगता है कि वाकई इदां दे प्रोग्राम उलीकने चाहीदे ने पंजाब नूं बचाउण दे वास्ते, इदां दे प्रोग्राम लाहेवंदे साबित हो सकदे ने। एक गल ते दूजा सवाल की तुहानूं लगता है कि श्रोमणी गुरद्वारा प्रबंधक कमेटी अते अकाली दल दे वल्लों भाई राजोवाणा जी की फांसी के मामले में सियासत की जा रही है, केवल सियासत चमकाई जा रही है, इदों वधेरे होर कुछ भी नहीं है, तुहानूं की लगता है? नाले ध्यान में भी रखने की जरूरत है कि भाई बलवंत सिंह राजोवाणा जी ने 5 तरीक तो भुख हड़ताल रखी हुई है जेल के अंदर, पटियाला जेल के अंदर बंद ने, तुसी भी जरूर राय दिओ। और तीजा सवाल खालसा पंथ नूं तुहानूं की लगता है भाई भाई राजोवाणा जी के मामले में किहो जिहा प्रोग्राम उलीकना चाहिए हैगा तां जो भाई राजोवाणा जी की जान बचाई जा सके। नंबर 4 सवाल, मैं जन भी सदन गलबात सुन रहे हैं, भाई राजोवाणा जी और उन्होंने भैन बीबा कमलदीप कौर होरां अजिहे हालातों के की फैसला लेना चाहिए? कल गल की भाई कुलवंत सिंह जी इंटरव्यू करद उन्होंने आख्या कि भैन जी को चाहिए हैगा कि भाई बलवंत सिंह राजोवाणा जी के वलों सुनेहा लैके अकाल तख्त साहब तो खालसा पंथ को अपील कर के खालसा पंथ जी असी पहला ये सोच के कि पंथ की चुनी हुई नुमाइंदा जमात है श्रोमणी गुरद्वारा प्रबंधक कमेटी, असी इन्हों को इंतजार करते रहे हाँ भई तुसीं कुछ ना कुछ करोगे। अकाली दल बादल दे वल्लों भावें मैं इलैक्शन भी लड़ ली सी पर हुण असी इन्हां नूं देख चुके हैं, असी इन्हां दे बारे गल कर रहे हाँ भी असी उन्हां नूं अज किस नज़रिए तो देख रहे हैं। खालसा पंथ जी ये जिहड़ा साडा केस हैगा असी तुहाडे रूबरू करदे हाँ, तुसीं इस मुतलक कोई ना कोई फैसला लो कि भाई राजोवाणा जी दे इस मामले का की करना हैगा। तुसीं भी जरूर राय दिओ कि तुहानूं लगदा कि वाकई इदां ही करना चाहीदा हैगा। बहुत बहुत धन्यवाद।